असी जी निकल चुके हैं हड़प्पे रोड से। बिस्मिल्लाहिर्रहमान रहीम, अस्सलाम वालेकुम। की हाल चाल सर बन भैया? बच्चों नु जी अज स्कूल जी छुट्टी हैगी है और बच्चे जी सुबह सुबह ही खेल रहे हैं। और बेगम साहबानू क्या जी नाश्ता बना के दो। और अज नाल अंडा, मैं थोड़ी जी एनर्जी आनी चाहिए है। हाँ जी, और लैबा दे काम तुसी चेक करो। अब्दुल हादी नू चक के लियाई खड़ी, उन्हें उठन ते दे एक बारी सोया होया तो उन्हें ही चक के लैके आ गए, उन्हें रोवेगा। अब्दुल हादी ने अखा जिहड़ियां ना खोल लईयां ने, गुड मॉर्निंग गुड मॉर्निंग। हले तक बेगम साहबा जिहड़ा ना चाय पका रही है, उन्नी देर तक मैं पौद्यां नू जिहड़ा ना पानी वगैरह देना। बारिश वगैरह देर तूफान आया सी ना, काफ़ी पौधे जिहड़ा ना मुरझा गए ने, टमाटरां दे ज़्यादातर। मुर्गे ने हाल हाल पाई हुई है, इन्हू ना बाहर कढ दिंदे आ। चल भई आ जा बाहर, आ जा आ जा अच्छा अच्छा इशारे ते चलदा है। चल छाल मार। रात नूं गंदम बॉयल कीती सी, वह वाली पाई है। परिंदे जिहड़ा ना बड़ी शौक ना माशाल्लाह खा रहे, इधरले भी खा रहे ने। सब तो प्यारे जिहड़े तोते हैगे ना, लाल ते पीले कलर दे सैड ते लव बर्ड, वो सब तो प्यारे ने। पानी वगैरह सारा दे दिता है, और ना पानी पाइप निकल गया सी, तो पानी सारा जाया हो गया, वो उत्थों जिहड़ा ना निकलिया। और देख लो पानी निकलिया गार्ड इहनू की सद्दे ने, किचन वाली साइड ते बिल्कुल नहीं गया, वो परली साइड जिहड़ी ना काफ़ी उच्ची हो गई है। और हाले तक तो चोरी वगैरह हुई कोई नहीं। रात में कैमरे वगैरह जिहड़े ना ला के सोया सी, अर्जी तौर पर एक बार पक्के नहीं लाए, इतने जो कैमरा लाया रात हाँ मैं इस करके रहा क्योंकि लोकेशन जी मैं कैमरे की चेंज करता रहना, कद इतने लाता कद उधर लाता कद किधर कद किधर। और अब्दुल हादी साहब इतने आ के बह गए ने, इतने आ के बह गए ने। आसरी चाय भी पक के जी रेडी हो गई है। और अज बेगम साहब चाय दे रही है, अगर जरा दुध वगैरह दें होंगी सी, थोड़ी जी पत्ती पा दें। और इन काम देखो ये नहीं गुडिया ना खेड़ा, उन्होंने गुड्डी फड़ा दी तो अख उन लगेगी, चक लैन पर एक्सपेरिमेंट वास्ते ना मैं एक छोटे जिहा टमाटर दा ना टुकड़ा इत्थे सिटिया सी, मैं टमाटर लगते ने कि लगते अलहमदुल्ला उत्थे ना पौधे होए हैं टमाटर दे। देखो एक टुकड़ा मैं सिर्फ सटिया सी, सलाद तो कट के ले जा रहा सी, वो सटिया सी। देखो एक दो तीन चार और एक है वड्डा सारा, पांच टमाटर दे बूटे होए ने। मैनू पता हुंदा ना कि इस तरह भी टमाटर उग जांदे ने, तो मैं नर्सरी तो जिहड़ा कि टमाटर नहीं लैके आना सी, मैं आप ही जिहड़ा गड्ड लैणे सी। अब्दुल वहाब साहब बाहर दे जिहड़ा ना नज़ारे लै रहे ने, की देख रहे बाहरों हैं? चल बाहर नहीं जाना, बाहरों रेत दे उत्ते बह जांदा, तुसीं जाके ना रेत उत्ते खेलदा है। ट्रैफिक ना बहुत ज़्यादा तेज़ जी इतों चलती है। मिस्त्री भाई और भी आ गए ने, गारा भी अलहमदुल्ला तैयार हो गया, और इट्टा साढ़े को ना काफ़ी ज़्यादा कम है ना। मैं चलिया नाल बठे तो इट्टा भी लैके आनी, तो अज ना जफर भाई ने भी जी है ना मुलाकात करनी है। और अगर इट्टा खत्म हो जाए तो कम बंद नहीं करना, यारियाँ पुरानिया इट्टा ला लेनिया ने, ठीक है ना। गो वगैरह करन ते भी तकरीबन एक घंटा जिहड़ा ना लग जाता है। बदल माशाल्लाह ना अज फिर बनते फिरते हैं, और मौसम वाले में बारिश वगैरह दसी तय, पता नहीं देखने बारिश होंगी है कि नहीं होंगी। बाकी मैं तैयारी व्यारी करके मैं चलिया जी भाई जफर को, पैसों वगैरह की जो जरूरत पै गई सी क्योंकि साड़ी हाले समझो कहने यूट्यूब को पैसे वगैरह आते हैं, लेकिन हाले काफ़ी लेट ने। अज 19 तरीक है, 24 या 25 तरीक में जरा साढ़े पैसे उधरों आते हैं, तो लेकिन उधर या आ गए भाई फिर जरा भाई जफर दे देवे, लेकिन अर्जेंट जरूरत हैगी, कम रोक नहीं सकते। इट्टा जिहड़ियां ना खत्म हुई पईआं ने, 1000 इट साडी सिर्फ ना बठे ते खड़ी हो हैगी, ते सानूं तकरीबन चाहीदी 8-10 हज़ार इट। इट्टां वास्ते पैसे चाहीदे ने, बाकी इधर ते जिहड़ा ना खाता लवाया होया मैं सीमेंट वाले बजरी वगैरह वाले, बाकी मिस्त्री बाई नूं एडवांस जिहड़ा हैगा तकरीबन एक हफ्ते दे पैसे दिते होए ने। बेगम साहिबां नूं दे जांदे आ पैसे वगैरह जिहड़ा हैगा ना सब्जी दे। अज की पकाना है देख लो आप, अज की सगे चने मंगवाया, परसों दाल पकाई है, चने भी हो गए दाल भी हो गया, सब्जी बना लो मटर ते आलू, ठीक है ना। परसों जेड़ा ना गोश्त बनावांगे, ठीक है ले आके ते मैं थोड़ा टाइम ना जने तैयारी कर, मैं पैसे दे जाना ना, मैं चलिया मैं लेट हो जानी है, ठीक है। मैं वाले पट्ठे ते भी जाना, वाले साईवाल जाना है,
ਬਾਈ ਜ਼ਫਰ ਵਾਲੇ ਉਧਰੋਂ ਵਾਪਸੀ ਆ ਕੇ ਪੱਠੇ ਤੇ ਆਣਾ, ਹੋ ਸਕਦਾ ਕਿ ਕੋਈ ਖਾਣ ਪੀਣ ਦਾ ਵੀ ਜਿਹੜਾ ਅੱਗਾ ਪਿੱਛੇ ਘੁੰਮਣ ਦਾ ਹੀ ਪਲੈਨ ਬਣ ਜਾਵੇ, ਕੀ ਪਤਾ ਲੱਗਦਾ ਕਿ ਬਾਈ ਜ਼ਫਰ ਵਾਲਾਂ ਦਾ ਪਿੰਡ ਵਾਲਾ ਜਿਹੜਾ ਘਰ ਹੈਗਾ ਨਾ ਉਹ ਵੀ ਤਿਆਰ ਹੋ ਚੁੱਕਿਆ, ਔਰ ਬਾਈ ਕਹਿ ਰਿਹਾ ਸੀ ਤਕਰੀਬਨ ਥੋੜ੍ਹਾ ਬਹੁਤ ਰਹਿੰਦਾ ਹੈਗਾ, ਉਦਾਂ ਹੀ ਚੱਲ ਕੇ ਜਿਹੜਾ ਗੰਨ ਤੈਨੂੰ ਵਿਖਾਵਾਂਗੇ ਅਸੀਂ ਘਰ ਜਿਹੜਾ ਕਿਸ ਤਰ੍ਹਾਂ, ਮੈਂ ਚਲੋ ਠੀਕ ਹੈ ਜਿਹੜਾ ਗੰਨ ਚਲੇ ਜਾਵਾਂਗੇ। ਬੇਗਮ ਸਾਹਿਬਾਂ ਸੁਬਹ ਸੁਬਹ ਸ਼ੋਪਿੰਗ ਕੀਤੀ ਆ, ਮਰਚਾਂ ਲੂਣ ਵਾਸਤੇ ਜਿਹੜੇ ਡੱਬੇ ਲੈ ਨੇ ਇਹ ਇਹ ਨਹੀਂ ਅੱਛੇ ਵੈਸੇ, ਇਸ ਨਾਲ ਨਾ ਜਿਹੜੇ ਲੈ ਕੇ ਆਉਂਦੇ ਸੀ ਨਾ ਕੀ ਇਹਨੂੰ ਸੱਦੇ ਨੇ ਜਿਹਦੇ ਵਿੱਚ ਕੀ ਇਹਨੂੰ ਸੱਦੇ ਨੇ ਜੈਮ ਜੈਮ ਵਾਲੇ ਅਤੇ ਕੋਈ ਚੋਕਲੇਟ ਵਾਲਾ ਡੱਬਾ ਉਹ ਸਹੀ ਰਹਿਣਗੇ, ਬਲਕਿ ਇੱਧਰ ਪੈਣ ਉੱਧਰ ਪਏ ਹੋਏ ਨੇ ਉਹ ਮੈਂ ਇਸਤੇਮਾਲ ਕਰ ਲੈਣੇ ਇੱਕ ਵਾਰ ਸੌਕੀ ਚ ਰੱਖੀਏ ਤੇ ਇੱਕ ਵਾਰ ਸ਼ਾਇਦ ਤੇ ਉਹ ਆਪਾਂ ਹੋਰ ਮੰਗਾ ਲਵਾਂਗੇ ਨਾ, ਉਹ ਇਹ ਕਿ ਜਲਦੀ ਖਰਾਬ ਨਹੀਂ ਹੁੰਦੇ ਆ ਪਲਾਸਟਿਕ ਦੇ, ਖਰਾਬ ਹੋ ਜਾਂਦੇ ਨੇ ਖਰਾਬ ਹੋ ਜਾਂਦੇ ਨੇ, ਇਹ ਨਾ ਅਬਦੁਲ ਵਾਬ ਚਾ ਕੇ ਮਾਰ ਕੇ ਬੰਨ ਦਿੱਤਾ ਅਗਲਾ ਵੀ ਇੱਕ ਡੱਬਾ ਤੇ ਵੀ ਡੱਬਾ ਮੈਂ ਚਲੋ ਸਹੀ ਹੈ। ਔਰ ਜੀ ਅਬਦੁਲ ਹਾਦੀ ਨੇ ਕੱਪੜੇ ਵੀ ਚੇਂਜ ਕਰ, ਹਾਂਜੀ ਬੱਦਲ ਕਾਫੀ ਗਹਿਰੇ ਬਣ ਚੁੱਕੇ ਨੇ ਔਰ ਬਾਰਿਸ਼ ਦਾ ਮੌਸਮ ਜਿਹੜਾ ਨਾ ਬਣ ਗਿਆ ਉਹ ਨਾ ਵੇਖ ਰਸਤੇ ਦੇ ਵਿੱਚ ਜਿਹੜਾ ਜ਼ਿਆਦਾ ਜ਼ਿਆਦਾ ਬਾਰਿਸ਼ ਹੋ ਜਾਵੇ ਬੜਾ ਹੀ ਕੰਮ ਖਰਾਬ ਹੋ ਜਾਵੇਗਾ। ਕਾਈ ਵਾਲ ਨੂੰ ਮੈਂ ਨਿਕਲ ਚੁੱਕਿਆ ਔਰ ਇਸ ਵਕਤ ਮੌਜੂਦ ਹੈਗਾ ਜੀ ਦਰਿਆਏ ਰਾਵੀ ਤੇ, ਮਾਸ਼ਾਅੱਲਾ ਕਿੰਨਾ ਖੂਬਸੂਰਤ ਨਜ਼ਾਰਾ ਹੈਗਾ। ਵੈਲਕਮ ਬੈਕ ਜੀ, ਇੱਥੇ ਬਾਈ ਜ਼ਫਰ ਕੋਲ ਪਹੁੰਚਿਆ, ਇੰਨੀ ਚਾਹ ਵਗੈਰਾ ਪਾਣੀ ਪਿਲਾ ਦਿੱਤਾ ਔਰ ਹੁਣ ਅਸੀਂ ਚੱਲੇ ਹਾਂ, ਕਿੱਥੇ ਚੱਲਣਾ ਪੈ ਜਾਣ ਤੁਸੀਂ ਜੀ ਆਖਣਾ ਹੈ ਇੱਥੇ ਤੁਸੀਂ ਕਹਿਣਾ ਨਹੀਂ, ਅਗਲੇ ਦਿਨ ਕਿੱਥੇ ਕਹਿ ਰਹੇ ਸੀ ਉਹ ਕਰ ਨਹੀਂ ਨਵਾਂ ਤੇਰਾ ਕੰਪਲੀਟ, ਉੱਧਰ ਹੀ ਚੱਲਣੇ ਹਾਂ ਠੀਕ ਹੈ। ਔਰ ਹੋ ਸਕਦਾ ਕਿ ਸਾਡਾ ਪ੍ਰੋਗਰਾਮ ਬਣ ਜਾਵੇ ਕਿਉਂਕਿ ਬਾਈ ਹੋਰਾਂ ਨੂੰ ਦਾਵਤ ਦਿੱਤੀ ਸੀ ਕਿਸ਼ਾ ਦੀ, ਭਲਾ ਹਾਂਜੀ ਕਿਸ਼ਾ ਦੀ ਦਾਵਤ ਤੈਨੂੰ ਕਹੀ ਸੀ ਖਰਾਬ ਟਾਈਮ ਮੇਰੇ ਖਿਆਲ ਪਤਾ ਨਹੀਂ ਹੈ, ਬਲਕਿ ਮੋਬਾਈਲ ਤੇ ਵੇਖ ਲੈਣਾ ਕੀ ਹੋ ਗਿਆ ਟਾਈਮ, 6 ਵਜੇ ਔਰ ਟਾਈਮ ਹੋ ਚੁੱਕਿਆ ਜੀ 1 ਵਜੇ ਤੇ ਕਿੰਨੇ ਮਿੰਟ ਵਾਪਸੀ ਤੇ ਆਉਣ ਲੱਗਿਆ ਨਾ ਫਿਰ ਜਿਹੜਾ ਨਾ ਖਾਵਾਂਗੇ KFC, ਇਵੇਂ ਚੈੱਕਅਪ ਚੁੱਪਕ ਜਿਹੜਾ ਨਾ ਕਰ ਆਵਾਂਗੇ ਠੀਕ ਹੈ ਨਾ। ਕਿ ਨਾ ਬਾਈ ਹੋਰਾਂ ਘਰ ਜਿਹੜਾ ਨਾ ਬਿਲਕੁਲ ਸਾਫ਼ ਸੁਥਰਾ ਰੱਖਿਆ ਹੋਇਆ, ਬਿਹਤਰੀਨ ਮਾਸ਼ਾਅੱਲਾ ਕਲੀਨ ਜ਼ਬਰਦਸਤ ਮਾਸ਼ਾਅੱਲਾ, ਬਾਈ ਹੋਰਾਂ ਦੇ ਗਾਰਡਨ ਜੀ ਫਿਰ ਰਹੇ ਹਾਂ ਕਿਆ ਬਾਤ ਹੈ। ਮੋਟਰਸਾਈਕਲ ਅੰਦਰ ਰੋਕ ਦਿੱਤਾ ਗੱਡੀ 'ਤੇ ਜਾਣਾ ਔਰ ਬਾਈ ਹੋਰੀ ਤਾਲਾ ਵਗੈਰਾ ਲਾ ਕੇ ਅਤੇ ਉੱਧਰੋਂ ਦੀ ਆ ਰਹੇ ਨੇ, ਚਲੀਏ ਹਾਂਜੀ। ਔਰ ਅੱਜ ਮੌਸਮ ਵੀ ਬੱਦਲ ਵਗੈਰਾ ਬਣੇ ਹੋਏ ਨੇ, ਇਸੇ ਕਰਕੇ ਬਾਈ ਹੋਰਾਂ ਨੇ ਕਿਹਾ ਜੀ ਗੱਡੀ 'ਤੇ ਚੱਲਦੇ ਹਾਂ, ਹੋ ਸਕਦਾ ਕਿ ਰਸਤੇ ਵਿੱਚ ਹੋ ਜਾਵੇ ਬਾਰਿਸ਼ ਅਤੇ ਕੰਮ ਖਰਾਬ ਨਾ ਹੋ ਜਾਵੇ। ਅਸੀਂ ਜੀ ਨਿਕਲ ਚੁੱਕੇ ਹਾਂ ਹੜੱਪੇ ਰੋਡ 'ਤੇ, ਇਹ ਹੜੱਪਾ ਰੋਡ ਹੀ ਹੈ ਨਾ, ਹਾਂਜੀ ਕੱਚੀ ਪੱਕੀ ਰੋਡ। ਅਸੀਂ ਪਹੁੰਚ ਚੁੱਕੇ ਹਾਂ ਜੀ ਹੜੱਪੇ ਔਰ ਮੈਂ ਇੱਕ ਵਾਰੀ ਵੀ ਜ਼ਿੰਦਗੀ ਵਿੱਚ ਨਾ ਨਹੀਂ ਆਇਆ ਹੜੱਪੇ ਮਿਊਜ਼ੀਅਮ, ਤਕਰੀਬਨ ਮੇਰੇ ਰਿਸ਼ਤੇਦਾਰਾਂ ਵੀ ਔਰ ਨਾ ਜਿਤਨੇ ਸਾਡੇ ਇਲਾਕੇ ਤਕਰੀਬਨ ਸਾਰਿਆਂ ਨੇ ਵੇਖਿਆ ਹੋਇਆ, ਮੈਂ ਲੰਘਿਆ ਟੱਪਿਆ ਨਾ ਵੇਖਦਾ ਰਹਿੰਦਾ ਵੀ ਇਹ ਚੀਜ਼ ਹੈ, ਲੇਕਿਨ ਨਾ ਮੈਂ ਇੱਕ ਵਾਰੀ ਵੀ ਜਿਹੜਾ ਨਾ ਦੇਖਿਆ ਕਰੀਬ ਹੈ ਬਿਲਕੁਲ, ਅਤੇ ਉੱਥੇ ਰੋਡ ਤੁਸੀਂ ਲੰਘਣਾ ਸੋਚ ਰਿਹਾ ਨਾ ਦੇਖ ਕੇ ਚੱਲਦੇ ਹਾਂ। ਔਰ ਹੜੱਪੇ ਦਾ ਬੁਰਾ ਹਾਲ ਵੈਸੇ ਹੋਇਆ ਹੋਇਆ, ਰੋਡ ਬੜੇ ਖਰਾਬ ਨੇ। ਅਸੀਂ ਪਹੁੰਚੇ ਹਾਂ ਜੀ ਹੜੱਪੇ ਮਿਊਜ਼ੀਅਮ ਔਰ ਗੱਡੀ ਇੱਥੇ ਜਿਹੜਾ ਨਾ ਲਾਉਣ ਲੱਗਿਆ ਔਰ ਫਸਟ ਟਾਈਮ ਇਸ ਰੋਡ ਤੋਂ ਤਾਂ ਬੜੀ ਵਾਰੀ ਮੈਂ ਲੰਘਿਆ, ਰਕਸ਼ਾ ਰੁਕਸ਼ਾ ਬੰਦ ਆਉਂਦਾ ਸੀ ਨਾ ਜਦੋਂ ਸਮਾਨ ਵਗੈਰਾ ਅੱਗੇ ਪਿੱਛੇ ਲੈ ਕੇ ਜਾਂਦਾ ਸੀ, ਲੇਕਿਨ ਹੁਣ ਅੰਦਰ ਜਾ ਕੇ ਅੱਜ ਦੇਖਾਂਗੇ ਅੰਦਰ ਕੀ ਚੀਜ਼ ਹੈ। ਅੱਜ ਇਤਵਾਰ ਹੈਗਾ ਅਤੇ ਛੁੱਟੀ ਆ ਅਤੇ ਤਕਰੀਬਨ ਕਾਫੀ ਸਾਰੀ ਫੈਮਿਲੀਜ਼ ਵਗੈਰਾ ਨਾਲ ਦੇਖਣ ਆਈਆਂ, ਗੱਡੀਆਂ ਨਾ ਕਾਫੀ ਜ਼ਿਆਦਾ ਖੜੀਆਂ ਹੋਈਆਂ ਔਰ ਬੱਸਾਂ ਵੀ ਖੜੀਆਂ ਹੋਈਆਂ। ਮਿਊਜ਼ੀਅਮ ਦੇ ਅੰਦਰ ਅਸੀਂ ਇੰਟਰ ਹੋ ਚੁੱਕੇ ਹਾਂ, ਹਾਲੇ ਸਾਨੂੰ ਕੁਛ ਜਿਹੜਾ ਨਾ ਨਜ਼ਰ ਨਹੀਂ ਆ ਰਿਹਾ, ਇਸ ਦੇ ਅੰਦਰ ਜਾਵਾਂਗੇ ਤਾਂ ਕੁਛ ਨਜ਼ਰ ਆਵੇਗੀ ਦੇਖਣ ਵਾਲੀ। ਸੈਰੋ ਤਫਰੀ ਵਾਸਤੇ ਨਾ ਜਗ੍ਹਾ ਮਾਸ਼ਾਅੱਲਾ ਬੜੀ ਖੂਬਸੂਰਤ ਅਤੇ ਜ਼ਬਰਦਸਤ ਹੈ, ਕਦੇ ਇਨਸ਼ਾਅੱਲਾ ਫੈਮਿਲੀ ਨਾਲ ਵੀ ਆਵਾਂਗੇ। ਬੱਚਿਆਂ ਨੇ ਪਾਰਕ ਵਗੈਰਾ ਵੀ ਕਾਫੀ ਜ਼ਿਆਦਾ ਬਣੇ ਹੋਏ ਨੇ ਔਰ ਇਹ ਦੇਖੋ ਇਹ ਕੀ ਲਿਖਿਆ ਹੋਇਆ, ਕਿਸੇ ਚੀਜ਼ ਦਾ ਹੜਪਾਈ ਕਬਰਸਤਾਨ ਹੈਗਾ, ਕਬਰਸਤਾਨ ਇਹ ਸਾਰੀ ਬੈਕ ਸਾਈਡ 'ਤੇ ਤੁਹਾਨੂੰ ਨਜ਼ਰ ਆ ਰਹੀਆਂ ਪੁਰਾਣੀਆਂ ਇੱਟਾਂ, ਪਤਾ ਨਹੀਂ ਕੀ ਚੀਜ਼ ਵਿੱਚ ਨਜ਼ਰ ਆ ਰਿਹਾ। ਅਸੀਂ ਜੀ ਇੱਥੇ ਉੱਤੇ ਪਹੁੰਚੇ ਹਾਂ, ਇੱਥੇ ਉਹ ਕਿਲ੍ਹਾ ਵਗੈਰਾ ਹੈਗਾ ਕਿ ਪਤਾ ਨਹੀਂ ਕੀ ਹੈਗੇ ਨੇ, ਕੂਵੇਂ ਨੇ ਪਾਣੀ ਦਾ। ਅੱਛਾ ਇਸ ਤੋਂ ਇਲਾਵਾ ਹੋਰ ਮੇਰੇ ਖਿਆਲ ਇਸ ਤੋਂ ਅੱਗੇ ਕੋਈ ਚੀਜ਼ ਹੀ ਨਹੀਂ ਹੈ, ਖਤਮ ਹੋ ਗਈ ਉਹ ਉੱਥੇ ਤੱਕ ਤਾਂ।
ਹੋ ਰਿਹਾ ਜੀ ਉਹ ਦਰਬਾਰ ਕਾਫੀ ਸਾਰੇ ਮੈਨੂੰ ਕਹਿੰਦੇ ਉਹਨਾਂ ਨੇ ਨਵਾਜ਼ ਬਾਈ ਨਾ ਤੁਸੀਂ ਪੁਰਾਣੇ ਦੌਰ ਦੇ ਹੋ ਕਿ ਇਹ ਦੇਖੋ ਇਹ ਇੱਟਾਂ ਦੀ ਚੁਣਾਈ ਹੋਈ ਹੋਈ ਹੈ ਪੱਕੀ ਤੇ ਉੱਪਰੋਂ ਗਾਰੇ ਨਾਲ ਲਿੰਬਿਆ ਹੋਇਆ ਇਵੇਂ ਨਾ ਮੈਂ ਵੀ ਇਸੇ ਤਰ੍ਹਾਂ ਲਿੰਬਿਆ ਹੋਇਆ ਨਾ ਸੇਮ ਹੈ ਨਾ ਗਾਰੇ ਨਾਲ ਚੁਣਾਈ ਕਰਕੇ ਪੱਕੀਆਂ ਇੱਟਾਂ ਦੀ ਉੱਪਰੋਂ ਜਿਹੜਾ ਨਾ ਲਿਪਾਈ ਹੋਈ ਹੈ ਉੱਪਰ ਜਿਹੜੀ ਲਿਪਾਈ ਵਗੈਰਾ ਹੋਈ ਹੋਈ ਆ ਇਹ ਸਾਹਮਣੇ ਜੀ ਖੜਾ ਹੈਗਾ ਵਾਸ਼ਰੂਮ ਲੇਕਿਨ ਸਾਨੂੰ ਵੀ ਨਜ਼ਰ ਨਹੀਂ ਆ ਰਿਹਾ ਤੁਹਾਨੂੰ ਵੀ ਨਜ਼ਰ ਨਹੀਂ ਆ ਰਿਹਾ ਪਤਾ ਨਹੀਂ ਹੈ ਵਾਸ਼ਰੂਮ ਕਿੱਥੇ ਔਰ ਇਹ ਹੈਗਾ ਜੀ ਕੂਹਾਂ ਔਰ ਇਸ ਸਾਈਡ 'ਤੇ ਖੜਾ ਹੈਗਾ ਜੀ ਨਾਲੇ ਪਤਾ ਨਹੀਂ ਨਹਿਲਾਣੇ ਵਾਲੀ ਨਾਲੇ ਕਾ ਪਿੰਡਾ ਪਤਾ ਨਹੀਂ ਕੀ ਲਿਖਿਆ ਚੱਲ ਚੱਲ ਕੇ ਨਾ ਬਿਲਕੁਲ ਥੱਕੇ ਪਿਆ ਰਸਤਾ ਜਿਹੜਾ ਨਾ ਕਾਫੀ ਲੰਬਾ ਚੌੜਾ ਹੈ ਕਦੇ ਉੱਪਰ ਹੈਗਾ ਕਦੇ ਥੱਲੇ ਹੈਗਾ ਥੱਕੇ ਪਿਆ ਵੈਸੇ ਅਸੀਂ ਇੱਥੇ ਆਏ ਹਾਂ ਜੀ ਦਰਬਾਰ 'ਤੇ ਔਰ ਬਾਈ ਹੋਰੀ ਕਹਿ ਰਹੇ ਨੇ ਕਿ ਇਹ ਵਾਲੀਆਂ ਜਿਹੜੀਆਂ ਵੱਡੀਆਂ ਵੱਡੀਆਂ ਪਈਆਂ ਨਾ ਇਹ ਮੁੰਦਰੀਆਂ ਨੇ ਹਾਂ ਵੀ ਸੋਨੇ ਦੀਆਂ ਹੈਗੀਆਂ ਸੀ ਅਤੇ ਚੋਰ ਆਏ ਸੀ ਅਤੇ ਪੱਥਰ ਦੀਆਂ ਬਣ ਗਈਆਂ ਹਾਂ ਲੇਕਿਨ ਇਹ ਆ ਕਿ ਜੋ ਹਕੀਕਤ ਹੈਗੀ ਉਹ ਤਾਂ ਅੱਲਾ ਪਾਕ ਨੂੰ ਪਤਾ ਹੈ ਲੇਕਿਨ ਜੋ ਇੱਥੇ ਕਹਿੰਦੇ ਨੇ ਅਸੀਂ ਉਹ ਦੱਸ ਰਹੇ ਹਾਂ ਕਾਫੀ ਨਾ ਲੰਬੀ ਚੌੜੀ ਹਿਸਟਰੀ ਹੈਗੀ ਆ ਹੜੱਪਾ ਮਿਊਜ਼ੀਅਮ ਦੀ ਬਹੁਤ ਜ਼ਿਆਦਾ ਸਾਨੂੰ ਤਾਂ ਇਹਦੇ ਬਾਰੇ ਕੁਛ ਨਹੀਂ ਪਤਾ ਹੈਗਾ ਇਸੇ ਕਰਕੇ ਅਸੀਂ ਜਿਹੜਾ ਕਿ ਬਿਆਨ ਨਹੀਂ ਕਰ ਸਕਦੇ ਕਾਫੀ ਸਾਰੇ ਇਸ 'ਤੇ ਵਲੋਗ ਵਗੈਰਾ ਬਣੇ ਹੋਏ ਨੇ ਅਗਰ ਕਿਸੇ ਨਹੀਂ ਪਤਾ ਉਹ ਤਾਂ ਉਹ ਸਰਚਿੰਗ ਕਰਕੇ ਤੁਸੀਂ ਦੇਖ ਸਕਦੇ ਹੋ ਕਿ ਇਹਦੀ ਹਿਸਟਰੀ ਕਿਸ ਤਰ੍ਹਾਂ ਦੀ ਹੈਗੀ ਭਾਈ ਹੋਰੀ ਜਿਹੜੇ ਨੇ ਥੱਲੇ ਜਾ ਰਹੇ ਨੇ ਔਰ ਇੱਥੋਂ ਤਕਰੀਬਨ ਪੂਰਾ ਹੜੱਪਾ ਨਜ਼ਰ ਆ ਰਿਹਾ ਜੀ ਇਸ ਸਾਈਡ 'ਤੇ ਇਹ ਸਾਰਾ ਜਿਹੜਾ ਹੈਗਾ ਨਾ ਕਬਰਸਤਾਨ ਹੈ ਇਹ ਨਜ਼ਰ ਆ ਰਿਹਾ ਔਰ ਇਸ 'ਤੇ ਅੱਗੇ ਖੁਦਾਈ ਦੇ ਅਸਾਰ ਵਗੈਰਾ ਨਜ਼ਰ ਹੈਗੇ ਇਹ ਮਸਜਿਦ ਹੈਗੀ ਪੁਰਾਣੀ ਮਸਜਿਦ ਮਾਸ਼ਾਅੱਲਾ ਅੱਗੇ ਚੱਲ ਕੇ ਦੇਖਦੇ ਹਾਂ ਅਗਰ ਕੋਈ ਹੋਰ ਚੀਜ਼ ਹੈਗੀ ਆ ਇਹ ਵਾਲੀ ਜਗ੍ਹਾ ਦੇਖਣ ਵਾਸਤੇ ਨਾ ਕੋਈ ਗਾਈਡ ਕਰਨ ਵਾਲਾ ਹੋਵੇ ਨਾ ਫਿਰ ਕਾਫੀ ਸਾਰੀਆਂ ਚੀਜ਼ਾਂ ਜਿਹੜੀਆਂ ਬੰਦਾ ਦੇਖ ਸਕਦਾ ਲੇਕਿਨ ਅਸੀਂ ਤਾਂ ਬਸ ਨਾ ਆਪਣੇ ਤਹਿ ਦੀ ਨਾ ਕੋਈ ਚੀਜ਼ ਜਿਹੜੀ ਨਜ਼ਰ ਆਉਂਦੀ ਆ ਉਹ ਦੇਖ ਰਹੇ ਹਾਂ ਬੋਰਡ ਵਗੈਰਾ ਜਿਹੜੇ ਲੱਗਿਆ ਉਹਦੇ ਹਿਸਾਬ ਨਾਲ ਲਾਸਟ ਚੀਜ਼ ਦਿਖਾ ਰਹੇ ਹਾਂ ਫਿਰ ਚੱਲਿਆ ਜੀ ਅਸੀਂ ਘਰ ਨੂੰ ਵਾਪਸ ਇਹ ਚੀਜ਼ ਹੈ ਪਤਾ ਨਹੀਂ ਹੈ ਕੀ ਲੇਕਿਨ ਬਹੁਤ ਪੁਰਾਣੀ ਲੱਗ ਰਹੀ ਆ ਕੂਏ ਵਗੈਰਾ ਵੀ ਬਣੇ ਹੋਏ ਨੇ ਔਰ ਅਜੀਬ ਅਜੀਬ ਤਰ੍ਹਾਂ ਦੀਆਂ ਦੀਵਾਰਾਂ ਵਗੈਰਾ ਹੈਗੀਆਂ ਮਿੱਟੀ ਦੀਆਂ ਉਸੀਆਂ ਹੋਈਆਂ ਬੜੀਆਂ ਵੱਡੀਆਂ ਵੱਡੀਆਂ ਕੀ ਚੀਜ਼ ਹੈਗੀ ਹੈ ਨਹੀਂ ਪਤਾ ਇੱਥੋਂ ਦੇਖ ਲੈਂਦੇ ਕੋਈ ਪਤਾ ਨਹੀਂ ਹੈ ਇੱਥੇ ਬੋਰਡ ਲੱਗਿਆ ਹੋਇਆ ਕਦੇ ਆਏ ਨਾ ਤਾਂ ਇੱਕ ਬੰਦਾ ਨਾਲ ਗਾਈਡ ਵਾਲਾ ਰੱਖਾਂਗੇ ਨਾ ਇਹ ਟੇਲਾ ਐਫ ਟ੍ਰੇਂਜ ਆਈ ਪਤਾ ਨਹੀਂ ਇਹਨਾਂ ਨੂੰ ਕੋਈ ਮਤਲਬ ਦਾ ਪਤਾ ਨਹੀਂ ਬਾਕੀ ਬਹੁਤ ਵੱਡਾ ਜੰਗਲ ਹੈਗਾ ਜੰਗਲ ਰਾਤ ਨੂੰ ਬੰਦਾ ਇੱਥੇ ਨਹੀਂ ਆ ਸਕਦਾ ਵੈਸੇ ਬਹੁਤ ਡਰਾਉਣਾ ਹੈ ਅਸੀਂ ਪਹੁੰਚ ਆਏ ਹਾਂ ਜੀ ਬਾਈ ਜ਼ਫਰ ਹੋਰਾਂ ਦੇ ਪਿੰਡ ਹੀਨਾ ਸਿਸਟਰ ਹੋਰਾਂ ਦਾ ਹੀ ਪਿੰਡ ਹੋਇਆ ਅਤੇ ਬਾਈ ਹੋਰਾਂ ਦਾ ਹੀ ਹੋਇਆ ਮੀਆਂ ਬੀਵੀ ਹੋਏ ਨਾ ਦੋਨੋਂ ਉਹ ਤੇਰੇ ਕੀ ਲੱਗੇ ਹਾਂਜੀ ਤੇਰੇ ਪੇਕੇ ਹਾਂ ਮੇਰੇ ਪੇਕੇ ਤੇ ਉਹਨਾਂ ਦੇ ਸਹੁਰੇ ਹਾਂ ਉਹਨਾਂ ਦੇ ਜਿਹੜੇ ਕਹਿੰਦੇ ਸਹੁਰੇ ਔਰ ਇਹ ਆ ਗਿਆ ਜੀ ਬਾਈ ਹੋਰਾਂ ਦਾ ਘਰ ਮਾਸ਼ਾਅੱਲਾ ਕਿਆ ਬਾਤ ਹੈ ਬੜਾ ਖੂਬਸੂਰਤ ਲੱਗ ਰਿਹਾ ਹਾਂਜੀ ਇਹ ਹੈਗਾ ਜੀ ਭਾਈ ਹੋਰਾਂ ਦਾ ਪਿੰਡ ਬਿਲਕੁਲ ਖੇਤਾਂ ਦੇ ਸੈਂਟਰ 'ਚ ਬਣਾ ਤੀ ਜਗ੍ਹਾ ਗ੍ਰੀਨਰੀ ਵਿੱਚ ਹੈ ਨਾ ਹਾਂ ਇਹ ਖੇਤ ਹੈਗੇ ਇਸ ਸਾਈਡ 'ਤੇ ਵੀ ਉਸ ਸਾਈਡ 'ਤੇ ਵੀ ਤੱਲਾ ਤੁੱਲਾ ਲਾਇਆ ਹੋਇਆ ਤੁਸੀਂ ਵੀ ਹੈ ਬਿਹਤਰੀਨ ਹੋ ਗਿਆ ਕੰਮ ਲੋਕੇਸ਼ਨ ਮਾਸ਼ਾਅੱਲਾ ਜ਼ਬਰਦਸਤ ਲੇਕਿਨ ਇੱਕ ਮਸਲਾ ਰੋਡ ਜਿਹੜਾ ਫਰੰਟ ਵਾਲੀ ਸਾਈਡ 'ਤੇ ਜਾਂਦਾ ਨਾ ਬਿਲਕੁਲ ਕੱਚਾ ਰੋਡ ਹੈਗਾ ਇਸ ਤਰੀਕੇ 'ਤੇ ਮੇਰੇ ਖਿਆਲ ਤੁਸੀਂ ਤਸੱਲੀ ਨਾਲ ਕਦੇ ਨਹੀਂ ਵਿਖਾਇਆ ਕਾਰ ਇਹ ਸਾਈਡ ਹੀ ਮੈਨੂੰ ਨਜ਼ਰ ਆਈ ਜਦੋਂ ਇਹ ਸਾਈਡ ਇਸ ਤਰੀਕੇ ਨਹੀਂ ਵਿਖਾਈ ਹੋਣੀ ਅੱਜ ਮੈਂ ਤਸੱਲੀ ਨਾਲ ਦਿਖਾ ਰਿਹਾ ਇਸ ਕਰਕੇ ਔਰ ਇਹ ਹੈਗਾ ਜੀ ਕਾਰ ਮਾਸ਼ਾਅੱਲਾ ਉਹ ਥੋੜ੍ਹਾ ਬਹੁਤ ਹਾਲੇ ਕੰਮ ਰਹਿੰਦਾ ਹੈ ਅੰਦਰ ਵਾਲੀ ਸਾਈਡ 'ਤੇ ਵੀ ਗਾਰਡਨ ਬਣਾਇਆ ਛੋਟਾ ਜਿਹਾ ਭਾਈ ਨੇ ਲਾਈਟਾਂ ਵਗੈਰਾ ਜਲਾ ਦਿੱਤੀਆਂ ਨੇ ਔਰ ਇਹ ਹੈਗਾ ਜੀ ਭਾਈਜਾਨ ਉਹਨਾਂ ਦਾ ਪਾਂਜਾ ਅਸਲਾਮ ਵਾਲੇਕਮ ਕੀ ਹਾਲ ਨੇ ਬਾਈ ਠੀਕ ਹੋ ਹਾਲੇ ਤੱਕ ਰੰਗ ਵਗੈਰਾ ਨਹੀਂ ਕੀਤਾ ਹੈ ਇਹ ਕਿਚਨ ਹੈ ਕਿਚਨ ਓਪਨ ਨਹੀਂ ਰੱਖਿਆ ਬਸ ਕਿਚਨ ਓਪਨ ਹੀ ਔਰ ਬੈਕ ਸਾਈਡ 'ਤੇ ਵੀ ਗਾਰਡਨ ਕੀ ਬਾਤ ਹੈ ਮਾਸ਼ਾਅੱਲਾ ਖੁੱਲ੍ਹਾ ਮਾਹੌਲ ਹੋ ਗਿਆ ਸਬਜ਼ੀਆਂ ਵਗੈਰਾ ਕੱਢੀਆਂ ਟਮਾਟਰ ਦੇਖੋ ਜੀ ਮਾਸ਼ਾਅੱਲਾ ਟਮਾਟਰ ਲੱਗੇ ਹੋਏ ਨੇ ਅੱਛਾ ਬੂਟੇ ਛੋਟੇ ਛੋਟੇ ਨੇ ਟਮਾਟਰ ਬੜੇ ਵੱਡੇ ਵੱਡੇ ਲੱਗੇ ਹੋਏ ਨੇ ਇਹ ਦੇਖੋ ਮੇਰੇ ਵਾਲੇ ਬੂਟੇ ਬਹੁਤ ਵੱਡੇ ਹੋ ਗਏ ਨੇ ਟਮਾਟਰ ਉਹਨਾਂ 'ਤੇ ਏਡੇ ਏਡੇ ਨਿੱਕੇ ਨਿੱਕੇ ਲੱਗੇ ਹੋਣ ਬੇਰ ਬੇਰ ਜਿਹੜੇ ਛੋਟੇ ਛੋਟੇ ਮੇਰੇ ਕੋਲ ਅਬਦੁੱਲਾ ਜੀ ਘੁੰਮ ਫਿਰ ਕੇ ਘਰ ਪਹੁੰਚ ਗਏ ਸੀ ਬਾਈ ਜ਼ਫਰ ਦੇ ਘਰ ਉੱਥੋਂ ਜੀ ਦਾਵਤ ਦੁਵਤ ਹੀ ਖਾਈ ਆ ਲੇਕਿਨ ਉਸ ਟਾਈਮ ਮੋਬਾਈਲ ਬੰਦ ਹੋ ਗਿਆ ਸੀ ਹੁਣ ਰਸਤੇ ਵਿੱਚ ਜਿਹੜਾ ਨਾ ਚਾਰਜਿੰਗ ਵਗੈਰਾ ਕੀਤਾ ਬਿਲਕੁਲ ਬੈਟਰੀ ਜਿਹੜੀ ਹੈ ਨਾ ਡੈਡ ਹੋ ਗਈ ਸੀ ਹੈਗਾ ਸੀ ਕੋਈ ਸਾਲਨ ਰੋਟੀ
गोश्त वगैरह नाल कोई चावल वगैरह है सी, सलाद वगैरह काफी सारी चीजा सी, मोबाइल बंद है सी, इसे करके दिखा नहीं सके। दिन हो गए सी, मैं आख्या बाई नू जेड़ा ना मुलाकात नहीं हुई, बहुत दिन हो गए, तकरीबन महीना के मेरे ख्याल हो गया होना है, ते मैं आख्या अज ना इनू खुला टाइम दे भी घूम फेरिया भी इनू इतवार की छुट्टी होंगी और मेरा मोटरसाइकिल बाहर कट क्योंकि ना दिन बिल्कुल लथन वाला है, मेरे ख्याल है 5-6 बज गए ने और मैं पट्ठे ते जाना सी आन लग्या, लेकिन हुण जान लग्या जेड़ा ना पट्ठे तो ही होके आना, और बाई की बड़ी मेहरबानी कोई थोड़े बहुते पैसे जरूरत पई हो देती, ज्यादा ही कोई है सी 50,000 रुपए की जरूरत पई है तो, लेकिन मैं कि मेरे असल से ना पेमेंट लेट आती है, इस करके ना मैं चलो बाई को लै लेना तो वो दे 2-4 दिन के आ जाने फिर दे दूँ। बच्चे जड़े कि ना बाहर फिरते सी और अलहमदुल्ला जी मैं जड़ा है ना घर पहुँच चुकिया, मिस्त्री भाई छुट्टी करके चले गए हैं और बिल्कुल रात हो चुकी है, लाइटा बल चुकी ने और समान रस्ते में ही रख के चले गए। और जी बेगम साहबा कर रही है कपड़े इस्त्री, वह भी मेरे अज बदल फिर काफी बने हुए, लेकिन ये शुक्र है कि बारिश वगैरह कोई नहीं हुई और मिस्त्री भाई भी दीवार वगैरह कंप्लीट करके चला गया सी और नवियां ईटा ना सिर्फ और सिर्फ मेरे ख्याल 10-20 नवियां ईटा पई हुई ने और मैं पैसे भट्ठे ते जिन दे के आ गया सुबह, फर्स्ट टाइम कह रहे थे जो ईटा सी भेज देवे। बाकी करते हैं आज का व्लॉग इतने खत्म, इंशाल्लाह कल मुलाकात होगी, खुदा हाफिज़, अल्लाह निगहबान। और ना मैं काफ़ी सारा सैर सपाटा करके आया, तैनूं पता है, तैनूं फिर मैं बाद विखाना। अच्छी मैं गया होया सी उन्हूं की सद्दे ने हड़प्पे म्यूजियम, वो वेख के आया और इस अलावा जफर भाई उन्होंने उधर जेड़ा कहना पिंड वाला जेड़ा घर है वो वेख के आया, कोई खाना पानी खा पी के घूम फिर के सैर सूर करके जेड़ा है ना आया बैठा मैं। हाँ एक जगह तो होर जाना सी लेकिन टाइम थोड़ा सी, इतने वेख्या मसा रात में पहुंचे, असी जाना सी के एफ सी, अगर के एफ सी असी चले जाते तो फिर सानू तकरीबन घंटा दो उत्थे लग जाने से, मैं इतने रात 9 बजे मसा जेड़ा कहना पहुंचा, इसे करके मैं चलो फिर नैक्सट इतवार में जरा कहना बाई नरवादा करके नैक्सट इतवार या उस तो अगले इतवार ना इंशाला असं के एफ सी जरा कहना जावे। बाकी इंशाला जी कल मुलाकात होगी, खुदा हाफिज़, सलंदी का बान। और जिन्हें भैन भाई ने चैनल सबसक्राइब नहीं किया चैनल में सबसक्राइब कर लेना, जिन्हें नहीं किया हो शुक्रिया।